मैं तुहानू ना हुण बंदे दी करतूत बंदा कहाउण दे हकदार तां नहीं रहा है। इंसान जिहड़ा अपने आप नूं इंसानियत मर गई, इंसान कहदा है बंदा कहदा है जे अंदर बंदियां वाले गुण ही नहीं हैगे। पहला करतूत दिखाउणा गल फिर करदे आ। देखो आ बई तित्तर दे आंडे आ, तित्तर दे आंडे आ विच बच्चे बने पए आ ते इह फूक ते बच्चे बेचारे दो चार दिनों के बच्चे ना बच्चों ने निकलना सीगा ते बच्चे इतों तित्तर अग पई होने छड के भज गए होना, तित्तर या तित्तरी कुछ भी उड़ गया होना ते इह बच्चे बच्चे फूके गए। पता नहीं पंजाब के अंदर किन्ने कहे टटीरिया दे तित्तरां दे होर जानवरां दे आंडे बच्चे फूक के असी मारे आ। दरख्तों नूं अग ला के दरख्तों दे आलना होगा वह भी बच्चे मच गया, वह बच्चे बच्चे आंडे मच गए होने हैं। किन्ने टडीरिया के आंडे बाणा के बच्चे बच्चे किन्ने तत्तरां दे किन्ने होर जानवर असी मारते होने आ। बंदिया मैं तुहानू एक गल कहना चाहुंना, जिन्ने भी तुसी मेरी गल सुणोगे भाई, अपने अंदर एक झात मारियो ते अपने आप नूं एक सवाल पुछियो कि अज असी सारे रौला पाउने आ कि भाई पंजाब दे उत्ते बहुत माड़ा वक्त आ, पंजाब दे उत्ते कोई साड़ छत्ती आ जां पंजाब दे उत्ते बहुत ज्यादा मतलब के जुल्म हो रहा, चार चपेरों कैंसरां नाल असी मरी जाने आ, टीके ला ला साडे जवाक मरी जांदे आ, धरती पानी हवा सब कुछ साडा खत्म हो जांदा, मारदे रहे आ। उहदे विच वी पंजाबी पहले नंबर ते हुंदे सी। कुदरत नाल खिलवाड़ करन च, रुख वढ़न च, पानी नूं खत्म करन च, जहरीला करन, धरती नूं जहरीला करन च, हवा नूं दूषित करन च असी अगे आ। असी किहड़े पासे, असी पैसा पैसा पैसा, ओए जे पैसा कमा के डाक्टरां दे घर भरने आ, जवाकां नूं कैंसर गुरदे फेल होए पए, पांच पांच चार चार साल जाते जवाकों के लीवर खत्म होए पे है, ब्लड कैंसर होए पे भरे पे हस्पताल, ये कि देन आ बई, आ साडी सानू काल ने मारिया ओए, आ जिहड़े पैसा कमाउण दे चक्कर च पै गए सोडियां नस्लां नूं इस पैसे ने नहीं बचाउणा। मैं सरकार अगे अपील करदा कि घट्टो घट्ट 6 महीनों की कैद ते 1,00,000 रुपया जुर्माना लाओ जिहड़ा बंदा दरख्तां नूं अग लाउंदा फूकदा, जिहड़ा बंदा आ कांड करदा। इहने कल्ला इत्थे नहीं कांड कीता, आ दिखा दे सारा ਕਿਵੇਂ ਇਹਨੇ ਆ ਦਰਖਤ ਦੇ ਜੜਾਂ ਚ ਫੂਕਤੇ, ਉਹ ਤੱਕ ਫਨਾਹ ਕਰਤਾ। ਆਹ ਦੇਖ ਲੋ ਨਾਲੇ ਬਾਈ, ਇਹ ਕੋਈ ਆਪਣੀ ਜਗ੍ਹਾ ਨੀ, ਇਹ ਪੰਚਾਇਤੀ ਜਗ੍ਹਾ। ਹੁਣ ਮਾੜਾ ਮੋਟਾ ਜੇ ਪੰਛੀਆਂ ਨੂੰ ਕੋਈ ਸਾਂਝੀ ਥਾਂ ਕੋਈ ਇਹੋ ਜਿਹੀ ਪਈ ਆ ਸੁੰਨੀ, ਕੋਈ ਨਹੀਂ ਬਜਾਂਦ ਹੁੰਦੀ, ਉੱਥੇ ਮਾੜਾ ਮੋਟਾ ਕੋਈ ਰਹਿਣ ਬਸੇਰਾ ਮਿਲਦਾ, ਕੋਈ ਆਲਣਾ ਪਾਉਣ ਦਾ, ਕੋਈ ਆਂਡੇ ਕੋਈ ਬੱਚੇ ਕੱਢਣ ਦਾ, ਅਸੀਂ ਉਹ ਵੀ ਨੀ ਛੱਡ ਰਹੇ ਯਾਰ। ਜ਼ਮੀਨਾਂ ਨੂੰ ਤਾਂ ਅਸੀਂ ਸਾਹ ਲੈਣ ਨਹੀਂ ਦਿੰਦੇ, ਉਹ ਤਾਂ ਅਸੀਂ ਇੱਕ ਦਿਨ ਵੀ ਨਹੀਂ ਸੁੰਨੀਆਂ ਛੱਡਣੀਆਂ, ਖਾਲੀ ਛੱਡਣੀਆਂ, ਪਰ ਨਾਲ ਦੀ ਨਾਲ ਦੱਬ ਦਿੰਦੇ ਹਾਂ ਕਿੱਲੀ ਮੂੰਗੀ ਮੱਕੀ ਤੱਬੀ ਆਉਂਦੇ ਹਾਂ, 80-80 ਹਜ਼ਾਰ ਠੇਕਾ ਚੜਾਤਾ। ਉਹ ਕਿੱਥੇ ਜਾ, ਅੰਦਰ ਇੱਕ ਝਾਤ ਮਾਰਿਓ ਤੇ ਆਪਣੇ ਆਪ ਨੂੰ ਇੱਕ ਸਵਾਲ ਪੁੱਛਿਓ ਕਿ ਅੱਜ ਅਸੀਂ ਸਾਰੇ ਰੌਲਾ ਪਾਉਂਦੇ ਹਾਂ ਕਿ ਬਈ ਪੰਜਾਬ ਦੇ ਉੱਤੇ ਬਹੁਤ ਮਾੜਾ ਵਕਤ ਆ, ਪੰਜਾਬ ਦੇ ਉੱਤੇ ਕੋਈ ਸਾੜ ਛੱਤੀ ਆ ਜਾਂ ਪੰਜਾਬ ਦੇ ਉੱਤੇ ਬਹੁਤ ਜ਼ਿਆਦਾ ਮਤਲਬ ਕਿ ਜ਼ੁਲਮ ਹੋ ਰਿਹਾ, ਚਾਰ ਚਪੇਰੋਂ ਕੈਂਸਰਾਂ ਨਾਲ ਅਸੀਂ ਮਰੀ ਜਾਂਦੇ ਹਾਂ, ਟੀਕੇ ਲਾ ਲਾ ਸਾਡੇ ਜਵਾਕ ਮਰੀ ਜਾਂਦੇ ਆ, ਧਰਤੀ ਕੀ ਤੱਬੀ ਆਉਂਦੇ ਆ, 80-80 ਹਜ਼ਾਰ ਠੇਕਾ ਚੜਾਤਾ। ਉਹ ਕਿੱਥੇ ਜਾ ਕੇ ਕਿਹੜੇ ਖੂਹ 'ਚ ਡਿੱਗੋਗੇ ਓਏ। ਮੈਂ ਕਿਸਾਨ ਯੂਨੀਅਨ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਕਿਸਾਨਾਂ ਦੇ ਮੁੱਦਿਆਂ 'ਤੇ ਲੜਦੇ ਹੋ, ਇਹਨਾਂ ਦੇ ਜਦੋਂ ਕੋਈ ਆਫਤ ਆਉਂਦੀ ਆ, ਕੋਈ ਕੁਰਕੀ ਹੁੰਦੀ ਆ ਇਹਨਾਂ ਦੀ, ਕੋਈ ਇਹਨਾਂ ਦੇ ਹੋਰ ਕੋਈ ਚੱਕਰ ਪੈਂਦਾ, ਕੋਈ ਬੈਂਕਾਂ ਵਾਲੇ ਆ ਕੇ ਆਉਂਦੇ ਆ, ਕੋਈ ਹੋਰ ਆੜਤੀਏ ਆਉਂਦੇ ਆ, ਤਾਂ ਤੁਸੀਂ ਇਹਨਾਂ ਦੇ ਹੱਕ 'ਚ ਖੜਦੇ ਆ ਆ ਕੇ, ਉਹ ਇਹਨਾਂ ਨੂੰ ਇਹ ਤਾਂ ਅਕਲ ਦੇ ਦਿਓ ਕਿ ਆਹ ਤੁਸੀਂ ਕਿੱਡਾ ਵੱਡਾ ਖਿਲਵਾੜ ਕਰ ਰਹੇ ਹੋ ਕੁਦਰਤ ਦੇ ਨਾਲ। ਇਹ ਬੰਦਿਆ ਤੈਨੂੰ ਇਹਦਾ ਖਮਿਆਜਾ ਭੁਗਤ ਵੀ ਰਿਹਾ, ਪੰਜਾਬ ਭੁਗਤ ਰਿਹਾ। ਦੱਸ ਦਿਓ ਕਿਹਦੇ ਕਿਹਦੇ ਘਰੇ ਬਿਮਾਰੀ ਨੀ, ਹਰੇਕ ਘਰੇ ਬਿਮਾਰੀ ਹੈ, ਹਰੇਕ ਪਰਿਵਾਰ ਦਾ ਮੈਂਬਰ ਕੋਈ ਨਾ ਕੋਈ ਡਾਕਟਰ ਕੋਲ ਰੋਜ਼ ਜਾਂਦਾ ਹੈ। ਜੰਮਦੇ ਜਵਾਕਾਂ ਸਾਡੇ ਮਰ ਰਹੇ ਹੋ, ਜੰਮਦੇ ਜਵਾਕ ਜੰਮਣ ਦੀ ਸਮਰੱਥਾ ਹੀ ਖਤਮ ਹੋ ਗਈ ਸਾਡੇ ਲੋਕਾਂ ਦੀ। ਇਹ ਹੁਣ ਜਿਹੜਾ ਇਹ ਪਾਪ ਬਾਈ ਏਡਾ ਵੱਡਾ, ਤੁਸੀਂ ਜਿਉਂਦੇ ਬੱਚਿਆਂ ਨੂੰ ਜਿਹਨੇ 4 ਦਿਨ ਬਾਅਦ ਜਨਮ ਲੈਣਾ ਸੀ ਉਹਨਾਂ ਨੂੰ ਮਚਾ ਰਹੇ ਹੋ, ਫੂਕ ਰਹੇ ਹੋ, ਫਿਰ ਖਮਿਆਜਾ ਤਾਂ ਭੁਗਤੂਗੀ। ਫਿਰ ਰੋਇਆ ਨਾ ਕਰੋ ਵੀ ਸਾਡਾ ਜਵਾਕ ਚਿੱਟੇ ਨਾਲ ਟੀਕਾ ਲਾ ਕੇ ਮਰ ਗਿਆ, ਸਾਡਿਆਂ ਨੂੰ ਕੈਂਸਰ ਹੋ ਗਿਆ, ਅਸੀਂ ਪੱਟੇ ਗਏ ਲੁੱਟੇ ਗਏ। ਆ ਜਿਵੇਂ ਲੁੱਟ ਪੱਟ ਤੁਸੀਂ ਕੁਦਰਤ ਨੂੰ ਰਹੇ ਆ, ਕਾਦਰ ਨੂੰ ਉਹਦੇ ਰੰਗਾਂ ਨੂੰ ਖਤਮ ਕਰ ਰਹੇ ਆ, ਉਹਦੀ ਐਡੀ ਸੋਹਣੀ ਤੁਸੀਂ ਧਰਤੀ ਨੂੰ ਬਰਬਾਦ ਕਰ ਰਹੇ ਹੋ, ਇਹ ਫਿਰ ਬਈ ਨਤੀਜਾ ਤਾਂ ਤੁਹਾਨੂੰ ਭੁਗਤਣਾ ਹੀ ਪੈਣਾ। ਬਹੁਤ ਮੱਥਾ ਮਾਰਦਾ ਪਰ ਸਾਡੇ ਲੋਕ ਥੱਲੇ ਠੀਕ ਆ ਬਾਈ, ਚੰਗਾ ਬਾਈ, ਮਾੜਾ ਹੋਇਆ ਬਾਈ, ਇੰਨੀਆਂ ਗੱਲਾਂ ਲਿਖਣ ਵਾਲਿਆਂ ਅਮਲ ਉਮਲ ਸਾਡਾ ਹੈ ਨਹੀਂ, ਅਮਲ ਉਮਲ ਹੈ ਨਹੀਂ ਉਹ ਭਰਾਵੋ, ਉਹ ਹੱਥ ਬੰਨੇ ਤੁਹਾਡੇ ਮੂਹਰੇ ਰੱਬ ਦਾ ਵਾਸਤਾ ਤੁਹਾਨੂੰ